ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਇੱਕ ਵੱਡਾ ਬਿਆਨ ਦਿੱਤਾ ਜਿਸ ਵਿੱਚ ਉਹਨਾਂ ਨੇ ਅਕਾਲੀ ਦਲ ਟਕਸਾਲੀ ਅਤੇ ਅਕਾਲੀ ਦਲ ਬਾਦਲ ਦੇ ਇੱਕ ਹੋਣ ਦੀ ਗੱਲ ਕੀਤੀ, ਪਰ ਉਹਨਾਂ ਨੇ ਕਿਹਾ ਕਿ ਇਸ ਦੀ ਇੱਕ ਸ਼ਰਤ ਹੈ ਕਿ ਬਾਦਲ ਅਤੇ ਮਜੀਠੀਆ ਪਰਿਵਾਰ ਅਕਾਲੀ ਦਲ ਦੇ ਬਾਹਰ ਹੋਣੇ ਚਾਹੀਦੇ ਹਨ। ਦੇਖੋ ਜੀ, ਅੱਜ ਦਾ ਦਿਨ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਾਸਤੇ ਬਹੁਤ ਹੀ ਖੁਸ਼ੀਆਂ ਭਰਿਆ, ਚਾਵਾਂ ਭਰਿਆ ਇਹ ਦਿਨ ਆ ਕਿ ਬੱਬੀ ਬਾਦਲ ਜੀ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਯੂਥ ਵਿੰਗ ਦੇ ਪ੍ਰਧਾਨ ਨੇ, ਉਹ ਅੱਜ ਪਹਿਲੇ ਦਿਨ ਆਪਣੇ ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਆਏ ਨੇ। ਬਹੁਤ ਵੱਡੀ ਤਾਦਾਦ ਵਿੱਚ ਸਾਰੇ ਪੰਜਾਬ 'ਚੋਂ ਨੌਜਵਾਨ ਜਿਹੜੇ ਬੜੇ ਉਤਸ਼ਾਹ ਦੇ ਨਾਲ ਆਏ ਨੇ। ਇਹ ਇੱਕ ਚੜ੍ਹਦੀ ਕਲਾ ਦੀ ਜਿਹੜੀ ਆ ਇਹ ਨਿਸ਼ਾਨੀ ਆ। ਤੋ ਮੈਂ ਸਾਰਿਆਂ ਨੂੰ, ਇਹਨਾਂ ਨੂੰ ਜਿਹੜੇ ਸਭ ਆਏ ਨੇ ਲੋਕ ਨੌਜਵਾਨ, ਇਹਨਾਂ ਨੂੰ ਵਧਾਈ ਦਿੰਦਾ ਅਤੇ ਇਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਢਿੱਲੇ ਨਹੀਂ ਪੈਣਾ। ਆਪਾਂ ਅਜੇ ਤੁਰੇ ਹਾਂ, ਬਹੁਤ ਲੰਮੀ ਮੰਜ਼ਿਲ ਆਪਾਂ ਤੈਅ ਕਰਨੀ ਆ ਔਰ ਉਹਦੇ ਉੱਤੇ ਆਪਾਂ ਮਿਹਨਤ ਕਰਕੇ ਹੀ ਆਪਾਂ ਉਹ ਮੰਜ਼ਿਲ ਜਿਹੜੀ ਆ ਸਰ ਕਰ ਸਕਦੇ ਹਾਂ। ਇਸ ਗੱਲ ਦਾ ਖਿਆਲ ਜ਼ਰੂਰ ਰੱਖਣਾ। ਦੂਸਰਾ ਆ ਜਿਹੜੀ ਬੀਬੀ ਇੱਕ ਸਾਡੇ ਖੜੀ ਅਖਡੂਰ ਸਾਹਿਬ ਤੋਂ ਏਕਤਾ ਪਾਰਟੀ ਵਾਲਿਆਂ ਨੇ ਬੀਬੀ ਪਰਮਜੀਤ ਕੌਰ ਨੂੰ ਖਿਲਾਰਿਆ ਵਾ। ਇਹ ਤਕਰੀਬਨ 7-8 ਦਿਨ ਹੋਏ ਆ ਉਸ ਦਿਨ ਇਹਦਾ ਅਨਾਊਂਸ ਕੀਤਾ ਵਾ। ਲੇਕਿਨ ਉੱਥੇ ਜਿਹੜੇ ਸਾਡੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ, ਉਹ ਤਕਰੀਬਨ 1 ਮਹੀਨੇ ਤੋਂ ਉਹਨਾਂ ਨੂੰ ਅਸੀਂ ਉੱਥੇ ਨਾਮਜ਼ਦ ਕਰਕੇ ਅਤੇ ਉਹਨਾਂ ਨੂੰ ਸਲਾਹ ਦੇ ਨਾਲ ਸਾਰਿਆਂ ਨੂੰ ਉੱਥੇ ਖੜਾ ਕੀਤਾ ਸੀ। ਹੁਣ ਕੁਝ ਦਿਨ ਹੋਏ ਆ, ਕੋਈ ਬਾਹਰਲੇ ਲੋਕ ਵੀ ਜਿਹੜੇ ਬਾਹਰੋਂ ਪੈਸੇ ਪੂਸੇ ਭੇਜਦੇ ਆ ਔਰ ਉੱਧਰੋਂ ਪੈਸੇ ਲੈਣ ਵਾਲੇ ਕੁਝ ਲੋਕ, ਸਿਆਸੀ ਲੋਕ, ਠੱਗੀਆਂ ਠੋਰੀਆਂ ਮਾਰਨ ਵਾਲੇ ਲੋਕ, ਉਹ ਬੀਬੀ ਪਰਮਜੀਤ ਕੌਰ ਨੂੰ ਉਹਨਾਂ ਦੇ ਵੀ ਉੱਥੇ ਕੈਂਡੀਡੇਟ ਬਣਾਓ ਅਤੇ ਜੇ ਜੇ ਸਿੰਘ ਜਿਹੜਾ ਵਾ ਉਹਨੂੰ ਤੁਸੀਂ ਉੱਥੋਂ ਵਿਦਡਰਾ ਕਰ ਲਓ। ਇਹ ਜੋ ਗੱਲਾਂ ਸਾਰੀਆਂ ਕਰ ਰਹੇ ਹਾਂ ਇਹਦੇ ਵਿੱਚ ਨਾ ਤਾਂ ਕੋਈ ਜਾਣ ਲੱਗਦੀ ਆ ਅਤੇ ਨਾ ਇਹ ਗੱਲ ਜਿਹੜੀ ਆ ਇਹ ਠੀਕ ਆ, ਕਿਉਂਕਿ ਬੀਬੀ ਹੁਣ ਖੜੀ ਹੋਈ ਆ ਅਤੇ ਜਿਹੜਾ ਜੇ ਜੇ ਸਿੰਘ 1 ਮਹੀਨੇ ਤੋਂ ਪਹਿਲਾਂ ਆਪਦਾ ਸਾਰਾ ਟੱਬਰ ਟੀਰ ਉਹਦੇ ਭੈਣ ਭਰਾ ਸਭ ਕੁਝ ਜਿਹੜੇ ਨੇ ਉਹ ਹਲਕੇ ਦੇ ਵਿੱਚ ਜਿਹੜਾ ਵਾ ਉਹ ਕੰਮ ਕਰਦੇ ਨੇ। ਮੈਂ ਤਾਂ ਬੀਬੀ ਨੂੰ ਇਹ ਬੇਨਤੀ ਕਰੂੰਗਾ ਔਰ ਜਿਹੜੇ ਜਿਨ੍ਹਾਂ ਨੇ ਆਖੈਰਾ ਸਾਹਿਬ ਹੋਰੇ ਰੋਜ਼ ਸਾਨੂੰ ਕਹਿੰਦੇ, ਮੈਂ ਅੱਜ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬੀਬੀ ਨੂੰ ਵਿਦਡਰਾ ਕਰ ਲਿਓ ਅਤੇ ਜੇ ਜੇ ਸਿੰਘ ਜਿਹੜਾ ਸਾਡਾ ਕੈਂਡੀਡੇਟ ਆ ਉਹਦੀ ਸਪੋਰਟ ਕਰੋ ਔਰ ਜੇ ਜੇ ਸਿੰਘ ਜਿਹੜਾ ਵਾ ਉਹ ਕੁਰਬਾਨੀ ਵਾਲਾ, ਵੇਖੋ ਕੁਰਬਾਨੀ ਦੀ ਗੱਲ ਕਰ ਰਹੇ ਹਾਂ, ਜਿਹੜਾ ਇੱਕ ਫੌਜਾਂ ਦਾ ਜਰਨੈਲ ਜਿਹਦੇ ਥੱਲੇ 18 ਲੱਖ ਜਿਹੜੇ ਲੋਕ ਕੰਮ ਕਰਦੇ ਨੇ ਉਹ ਬੰਦਾ ਔਰ ਉਹਨੂੰ ਮੈਡਲ ਮਿਲੇ ਨੇ। 2 ਲੜਾਈਆਂ ਉਹਨੇ ਫਰੰਟ 'ਤੇ ਲੜੀਆਂ ਨੇ, ਇੱਕ ਕਾਰਗਿਲ ਦੀ ਲੜਾਈ ਅਤੇ ਇੱਕ ਜੈਨਾ ਦੇ ਨਾਲ ਲੜਾਈ। ਇੱਕ ਲੜਾਈ ਦੇ ਵਿੱਚ ਉਹਦੇ ਇੱਥੇ ਗੋਲੀਆਂ ਵੱਜੀਆਂ ਵਾ ਸਾਹਮਣੇ ਅਤੇ ਪਿੱਛੋਂ ਦੀ ਉਹਦੇ ਨਿਕਲ ਗਈਆਂ। ਜਿਹੜਾ ਹਿੰਦੁਸਤਾਨ ਦਿਆਂ ਲੋਕਾਂ ਵਾਸਤੇ ਬਾਰਡਰ ਦੇ ਉੱਤੇ ਲੜਾਈ ਲੜ ਕੇ ਗੋਲੀਆਂ ਖਾਂਦਾ ਵਾ ਉਹਦੀ ਕੋਈ ਘੱਟ ਜੇ ਕੁਰਬਾਨੀ ਆਪਾਂ ਮਿੱਥੀਏ ਤਾਂ ਕਿੰਨੀ ਭਾਰੀ ਬੇਇਨਸਾਫੀ ਹੈ। ਆਪਾਂ ਮੇਰੀ ਗੱਲ ਸੁਣ ਮੇਰੀ ਟਿੱਪਣ ਲੈਣ ਦਿਓ। ਸੋ ਮੈਂ ਇਸ ਕਰਕੇ ਬੇਨਤੀ ਕਰਦਾ ਵਾਂ ਕਿ ਜਦੋਂ ਆਪਾਂ ਕੋਈ ਗੱਲ ਕਰਦੇ ਹਾਂ ਪਹਿਲਾਂ ਆਪ ਨਿਰਣਾ ਵੀ ਕਰੀਏ ਵੀ ਗੱਲ ਕਰਨ ਲੱਗੇ 'ਚ ਵਜ਼ਨ ਕਿੰਨਾ ਕਿਆ। ਉਹ ਸਿਵਾਏ ਇਸ ਗੱਲ ਤੋਂ ਵੀ ਲਾਲਾ ਲਾਲਾ ਕਰਕੇ ਉਹਨਾਂ ਨੇ ਇਸ ਗੱਲ ਨੂੰ ਕੀਤਾ। ਸਰਦਾਰ ਜੇ ਜੇ ਸਿੰਘ ਸਾਡਾ ਪੱਕਾ ਉਮੀਦਵਾਰ ਆ, 100% ਉਮੀਦਵਾਰ ਆ, ਉਹੀ ਖਡੂਰ ਸਾਹਿਬ ਤੋਂ ਲੜੂਗਾ, ਸਾਡਾ ਕੋਈ ਹੋਰ ਉਮੀਦਵਾਰ ਨਹੀਂ। ਅਤੇ ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਇਹਨਾਂ ਨੂੰ ਆਰਾਮ ਦੇ ਨਾਲ ਆਪਣਾ ਕੰਮ ਜਿਹੜਾ ਵਾ ਉਹ ਕਰਨਾ ਚਾਹੀਦਾ। ਬਾਕੀ ਬਾਦਲ ਸਾਹਿਬ ਆ ਸੁਖਬੀਰ ਕੱਲ੍ਹ ਕਹਿੰਦੇ ਸੀ ਜੀ, ਮੇਰੇ ਪਿਤਾ ਜੀ ਨੇ ਕਿਹਾ ਕਿ ਅਕਾਲੀ ਦਲ ਨਹੀਂ ਇਹ ਤਾਂ ਜਾਲੀ ਅਕਾਲੀ ਦਲ ਆ। ਜਦੋਂ ਅਸੀਂ ਅਕਾਲੀ ਦਲ 'ਚ ਹਾਂ ਉਦੋਂ ਅਸੀਂ ਜਰਨੈਲ ਸਾਂ, ਉਦੋਂ ਅਸੀਂ ਵੱਡੇ ਥੰਮ ਸਾਂ ਅਕਾਲੀ ਦਲ ਦੇ, ਉਦੋਂ ਸਾਡੇ ਬਿਨਾਂ ਕਹਿੰਦੇ ਸੀ ਜੀ ਅਕਾਲੀ ਦਲ ਜਿਹੜਾ ਅਧੂਰਾ ਵਾ। ਅਤੇ ਜੇ ਅੱਜ ਉਹਨਾਂ ਦੀਆਂ ਬੇਵਕੂਫੀਆਂ ਨਾਲ, ਅੱਜ ਉਹਨਾਂ ਦੀਆਂ ਗਲਤੀਆਂ ਦੇ ਨਾਲ
ਜੋ ਉਹਨਾਂ ਨੇ ਲੁੱਟ ਖਸੁੱਟ ਕੀਤੀ ਆ, ਰੇਤਾ ਬਜਰੀ ਪੰਜਾਬ ਲੁੱਟਿਆ, ਕਰਪਸ਼ਨ ਕੀਤੀ ਆ, ਟਰਾਂਸਪੋਰਟ ਮਾਫੀਆ ਜਿੰਨਾ ਜੋ ਕੇਬਲ ਇਹ ਸਭ ਕੁਛ ਕੀਤਾ, ਅੱਜ ਉਹ ਕੁਛ ਕਰਕੇ ਉਹਨਾਂ ਨੇ ਜਿਹੜਾ ਅਰਬਾਂ ਖਰਬਾਂ ਰੁਪਈਆ ਕਮਾ ਲਿਆ, ਅੱਜ ਉਹ ਲੋਕ ਮੈਨੂੰ ਨਹੀਂ ਸਮਝ ਲੱਗਦੀ ਕਿਹੜੇ ਮੂੰਹ ਦੇ ਨਾਲ ਸਾਡੀਆਂ ਸਾਡੇ ਖਿਲਾਫ ਗੱਲਾਂ ਕਰਦੇ ਨੇ ਜਾਂ ਕਿਹੋ ਜਿਹੀਆਂ ਬਾਤਾਂ ਕਰਦੇ ਨੇ। ਤੋ ਇਸ ਵਾਸਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਬਾਹਰ ਜਾਓ। ਔਰ ਉਹਨਾਂ ਨੇ ਨਾ ਤਾਂ ਸਿੱਖੀ ਮਰਜ਼ਾਦਾ ਕੋਈ ਰਹਿਣਤੀ ਆ, ਨਾ ਕਾਲ ਤਖਤ ਦੀ ਕੋਈ ਮਾਨ ਮਰਜ਼ਾਦਾ ਰਹਿਣਤੀ, ਮਾਨ ਮਰਜ਼ਾਦਾ ਮਿੱਟੀ 'ਚ ਮਿਲਾਤੀ ਕਾਲ ਤਖਤ ਸਾਹਿਬ ਦੀ। ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਉਹਨਾਂ ਨੇ ਕਰ ਲਿਆ, ਆਪ ਦੀ ਜੇਬ ਦੇ ਵਿੱਚ ਅਕਾਲੀ ਦਲ ਵੀ ਪਾਈ ਫਿਰਦੇ ਆ, ਸ਼੍ਰੋਮਣੀ ਕਮੇਟੀ ਵੀ ਪਾਈ ਫਿਰਦੇ ਆ, ਰੈਲੀਆਂ ਉਹ ਕਰਦੇ ਆ, ਅਤੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਡੰਗਰ ਆ ਪੱਕ ਕੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਆਉਂਦਾ। ਤਰਨ ਤਾਰਨ ਉਹਨਾਂ ਰੈਲੀ ਕੀਤੀ ਆ, ਅਤੇ ਜਿਹੜਾ ਪ੍ਰਸ਼ਾਦਾ ਵਾ ਤਰਨ ਤਾਰਨ ਤੋਂ ਆਇਆ, ਇਹ ਆਉਂਦੇ ਜੀ ਅਸੀਂ ਅਕਾਲੀ ਹਾਂ, ਅਜੇ ਇਲੈਕਸ਼ਨ ਸ਼ੁਰੂ ਵੀ ਨਹੀਂ ਹੋਈ, ਅਤੇ ਆਹ ਜਿਹੜਾ ਕਿਹੜਾ ਜਿਹੜਾ ਮੈਨੂੰ ਨਾਂ ਭੁੱਲ ਗਿਆ ਅਤੇ ਲੰਮਾ ਜਿਹੜਾ ਆਪਣਾ ਸਿੰਘ ਆ ਮਜੀਠਾ, ਇਹ ਉੱਥੇ ਆ ਨਾਲ ਹੋਰ ਬੀਬੀ ਜਗੀਰ ਕੌਰ ਜਿਹੜੀ ਕੈਂਡੀਡੇਟ ਆ ਅਤੇ ਦੂਸਰੇ ਧੀਰੇ ਆ, ਇਹ ਉੱਥੇ ਗਏ ਆ। ਉੱਥੇ ਇੱਕ ਬੰਦੇ ਨੂੰ ਸਾਡੇ ਨੂੰ ਕਿਸੇ ਨੂੰ ਵਰਕਰ ਨੂੰ ਨਾਲ ਲਾਉਣਾ ਸੀਗਾ, ਅਤੇ ਉੱਥੇ ਇਹਨਾਂ ਨੇ ਸ਼ਰਾਬਾਂ ਵੰਡੀਆਂ ਅਤੇ ਉੱਥੇ ਸਭ ਕੁਛ ਇਹਨਾਂ ਨੇ ਕੀਤਾ ਵਾ। ਅਤੇ ਇਹ ਸਾਰੇ ਲੋਕ ਤੁਸੀਂ ਵੇਖ ਲਓ ਇਹਨਾਂ ਦੇ ਚਿਹਰੇ ਮੋਹਰੇ ਜਿਹੜੇ ਆ ਗੰਦ ਦੇ ਨਾਲ ਡਿੱਬੜੇ ਪਏ ਆ। ਇਹਨਾਂ ਨੂੰ ਅਕਲ ਕਰਨੀ ਚਾਹੀਦੀ ਆ, ਸ਼ਰਮ ਕਰਨੀ ਚਾਹੀਦੀ ਆ ਜਦੋਂ ਸਾਡੇ ਖਿਲਾਫ਼ ਬੋਲਦੇ ਆ। ਲੋਕ ਪਦਵੀਆਂ ਵਾਸਤੇ ਮਗਰ ਭੱਜਦੇ ਆ, ਮਗਰ ਮਗਰ ਭੱਜੇ ਫਿਰਦੇ, ਹੁਣ ਵੀ ਭੱਜੇ ਫਿਰਦੇ ਆ, ਅਤੇ ਅਸੀਂ ਉਹ ਬੰਦੇ ਹਾਂ ਜਿਨ੍ਹਾਂ ਦੇ ਕੋਲ ਕੋਈ ਐਸੀ ਪਦਵੀ ਹੈ ਹੀ ਨਹੀਂ ਜਿਹੜੀ ਸਾਡੇ ਕੋਲ ਨਹੀਂ, ਅਤੇ ਅਸੀਂ ਪਦਵੀਆਂ ਨੂੰ ਲੱਤ ਮਾਰ ਕੇ ਹੱਕ ਸੱਚ ਦੀ ਲੜਾਈ ਵਾਸਤੇ ਮੈਦਾਨ 'ਚ ਆਏ। ਭਾਵੇਂ ਥੋੜ੍ਹੇ ਰਹਿ ਜਾਈਏ, ਅਸੀਂ ਇਹ ਲੜਾਈ ਹੱਕ ਸੱਚ ਦੀ ਉਹਨਾਂ ਚਿਰ ਜਾਰੀ ਰੱਖਣੀ ਜਿੰਨਾ ਚਿਰ ਸਾਡੇ ਆਸਵਾਸ ਜਿਹੜੇ ਚੱਲਦੇ।